सो सत श्री अकाल जी सारिਆਂ ਨੂੰ। ਅੱਜ ਆਪਾਂ ਰਿਵਿਊ ਕਰਨ ਵਾਲੇ ਹਾਂ ਮੋਟੋ G31 ਦਾ ਰਿਵਿਊ। ਤੇ ਮੈਂ ਪਿਛਲੇ 6 ਮਹੀਨੇ ਤੋਂ ਯੂਜ਼ ਕਰ ਰਿਹਾ। ਇਹਦੇ ਬਾਰੇ ਤੁਹਾਨੂੰ ਦੱਸਦੇ ਹਾਂ। ਇਹ ਫੁੱਲੀ ਸਟਾਕ ਐਂਡਰੋਇਡ ਦੇ ਨਾਲ ਆਉਂਦਾ। ਤੇ ਮੈਂ ਪਿਛਲੇ 6 ਮਹੀਨੇ ਤੋਂ ਯੂਜ਼ ਕਰ ਰਿਹਾ। ਮੈਨੂੰ ਅੱਜ ਤੱਕ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਈ ਹੈਗੀ। ਇਹ ਬੜਾ ਹੀ ਸਲਿਮ फ़ोन है। 4G फ़ोन हैगा। ਇਹ गेमिंग ਦੇ ਮਾਮਲੇ 'ਚ ਸਾਊਂਡ ਕੁਆਲਿਟੀ, ਬਿਲਡ ਕੁਆਲਿਟੀ, ਕੈਮਰਾ, ਐਵਰੀਥਿੰਗ ਇਜ਼ ਬੈਸਟ। ਤੁਸੀਂ ਦੇਖ ਸਕਦੇ ਹੋ 700 ਨਿਟਸ ਬਰਾਈਟਨੈਸ ਦੇ ਨਾਲ ਆਉਂਦਾ। ਇਹ ਇਹਦੀ ਹਾਫ ਬਰਾਈਟਨੈਸ ਹੈ। स्टॉक एंड्रॉयड एक्सपीरियंस कैमरा सैंपल थोड़ा दिखा दें। इस तो राइट साइड पे पावर बटन, वॉल्यूम अप डाउन ते गूगल असिस्टेंट बटन हैगा। नीचे दे स्पीकर ग्रिल, टाइप सी पोर्ट ते माइक ते बैक साइड ते मोटो दी ब्रांडिंग ते फिंगरप्रिंट सेंसर। फुल HD प्लस एमोलेड डिस्प्ले आती है ये। सो गाइस किमें लग्या तुहानूं दस्सिओ कमेंट करके।